ਅਸੀਂ ਵੀ ਯਾਰ ਕੋਈ ਚੈਨਲ ਬਣਾਈ ਵਾ ਦਿਆ ਹੈਡ ਮਾਂਜਾ ਟੀਵੀ ਕੱਢਣ ਦੋ ਇੱਕ ਤਾਂ ਪਹਿਲੇ ਪੁਰਾਣਾ ਤਕਰੀਬਨ 3 ਮਹੀਨੇ ਤੇ ਗਏ ਨੂੰ ਕੋ ਟ੍ਰੈਕ ਕੋਟੇਸ਼ਨ ਦੇ ਨਾਮ ਦਾ ਅੱਛਾ ਲੇਕਿਨ ਇਹ ਜਿਹੜਾ ਹੈਡ ਮਾਂਜਾ ਟੀਵੀ ਇਹ ਹੁਣ ਸ਼ੁਰੂ ਕੀਤਾ ਤਕਰੀਬਨ ਇੱਕ ਹਫ਼ਤਾ ਇਹ ਬਲ ਵਿੱਚ ਤੇਲ ਕਿ ਦਿਉਣਾ ਇਹ ਵੀਡੀਓ ਚੜਾਣੀ ਵੀ ਹੈ ਕਿ ਬਸ ਖਾਲੀ ਉਹ ਤੇ ਲਿਖ ਲੁਖ ਤੇ ਲਿਖਣਾ ਤਾਂ ਪਾਉਂਦਾ ਹੈ ਅੱਛਾ ਬਈ ਕੋਈ ਬਣਾਈ ਵੇ ਕੇ ਪਹਿਲੇ ਬਣਾਈ ਕੋਣ ਨਾ ਨਾ ਅੱਗੇ ਝਾੜੀ ਨ ਵੀਡੀਓ ਇੱਕ ਝਾੜੀ ਖਣਾ ਹੈ ਕਿ ਇੱਕ ਦੇ ਧਾਕੇ ਹੈ ਬਹਾਲ ਤਾਂ ਬਣਦੀ ਪਈ ਹੈ ਅੱਛਾ 24 ਮਿੰਟ ਬਣਦੀ ਜਿਹੜਾ ਤੂੰ ਵੇਲਾ ਥੀ ਵੈਸੇ ਬਸ ਇਹ ਮੱਕ ਵੈਸੇ ਅੱਧਾ ਘੰਟਾ ਵੇਲੇ ਨਹੀਂ ਬਾਅਦ ਅੱਧਾ ਘੰਟਾ ਦੇ ਬਣ ਸੀ ਭਾਈ ਅੱਛਾ ਦੇਖ ਸੀ ਕੋਣ ਅੱਧਾ ਘੰਟਾ ਆਰਾਮ ਦੇ ਦਿਏ थोड़ा कैमरे जूम ही कर रखा मैं ठीक है ना बस नेड़े भी जरा ब्लेड का जूम कर दे देखिए हाँ हजामत बन दी पे अगे एक मिनट वीडियो हालांकि मैं बनाई हुई मैं आ ये पहला चढ़ दी है पीछे जूतियां जूतियां दुकान में बैठा हुई पहला चढ़ाए देने बाद मैं आ चल चाह दे क्या थी चाड़ियो वो चंगी थी गई डू सचो तू ये सारे पिंड वाला नहीं है वे हाँ सारे पिंड दा बोलो के थी ये लाइक मिलन मतलब एक हजार बंदा देखे ना तो एक डॉलर मिल रहा है एक डॉलर आपने को 170 1000 डॉलर देने ना ना सिर्फ 1 डॉलर एक डॉलर हां 170 रुपया हां बस चलो ना बहुत क्या वाले शुरू थी नहीं है जब देखण बणा ना वाले मिलियन ते वेंदी है ते तेरी आवाज ते वेच सारी ते दियो सी ते वाल क्या है बंद है वाला हुन चलो ਹਾਲੀ ਰੇੜੀ ਤੇ ਗਣੀ ਚਲੋ ਇਹ ਵੀ ਦਾੜੀ ਦੀ ਵੀਡੀਓ ਤਾਂ ਪੂਰੀ ਕਰ ਕੀ ਤੇ ਮੈਂ ਦੇ ਦੇ ਤਰੇ ਚਲੋ ਥੀ ਮੈਂ ਥੀ ਮੈਂ ਜਾ ਜਾ ਅੱਛਾ ਸਹੀ ਤੇ ਕਿ ਡੇਲੀ ਦੇ ਪੈਸੇ ਡੇਲੀ ਕਹਿਣੀ ਹੁੰਦੇ ਮਤਲਬ ਜਿਵੇਂ ਬਣਾਇਆ ਤੇ ਹੁਣ ਵਾਲੇ ਪੈਸੇ ਗਿਣ ਨਹੀਂ ਦੇ ਨਹੀਂ ਇਹ ਸਾਰੇ ਕੋਲ ਦਿਆ ਤੇ ਤਾਂ ਇਹਦਾ ਅਲੱਗ ਦਾ ਸਿਸਟਮ ਹੁੰਦਾ ਹੈ ਮਤਲਬ ਛਿਮਾਈ ਸਾਲ ਬਾਅਦ ਠੀਕ ਹੈ ਜਿਵੇਂ ਮਤਲਬ ਕਣਕਾਂ ਕੱਟੀਆਂ ਅਤੇ ਉਹਦੇ ਵਾਲੇ ਨਾ ਕੋਈ ਪੈਸੇ ਦਿੱਤੇ ਮਤਲਬ ਜਾਂ ਦਾਣੇ ਦੇ ਰਹੀ ਤੇ ਜਾਂ ਪੈਸੇ ਦੇ ਮਤਲਬ ਸਾਲ ਬਾਅਦ ਇਕੱਠੇ ਕੋਈ ਪੈਸੇ ਦੇ ਰਹੇ ਜਾਂ ਕੋਈ ਦਾਣੇ ਦੇ ਰਹੇ ਉਹਨਾਂ ਨੂੰ ਠੀਕ ਹੈ ਨਾ ਅਤੇ ਬਾਕੀ ਇਹ ਜਿਵੇਂ ਤੁਹਾਡੇ ਕੋਲ ਸ਼ਹਿਰ ਹੈ ਚੋਸ ਜੈਸੇ ਆਪਕੇ ਪਾਸ ਸ਼ਹਿਰੋਂ ਮੇਂ ਹੋਗਾ ਕਿ ਮਤਲਬ ਆਪ ਜੈਸ ਯਾਰ ਉਡੇੜ ਗਾ ਮੈਂ ਕੁੜੀ ਜਾ ਰਿਹਾ ਹਾਂ ਚੱਕਰ ਠੀਕ ਹੈ ਤਾਂ ਜਿਹੜੀ ਹੋਵੇ ਨਾ ਸਮੇਂ ਨਾਲ
मजबूरी लतीफ दी लतीफ दी। अच्छा चलो मैं ना अगर पता करता हूँ इस राय की नहीं है क्या थी क्या तीखे को आप उर्दू में कल तू क्या आ रहा ले आए किरे बलखाने दे हाँ चल सही चल बस करो ना।